ਅਲੈਕੁਮ ਪੰਜਾਬੀ ਲੋਕ ਰੀਤ ਬਤਾਲੀ ਚੀਰ ਔਰ ਚੀਰਾ ਸਜਣੋਂ ਅੰਦਰ ਤੇ ਗੱਲ ਕਰਾਂਗੇ ਲੇਕਿਨ ਇਸ ਦਰਖਾਸਤ ਨਾਲ ਜੋ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦੀ ਸਜਣਾ ਮਿੱਤਰਾਂ ਨੂੰ ਵੱਧ ਤੋਂ ਵੱਧ ਦੱਸ ਪਾਓ ਮਿਹਰਬਾਨੀ ਚੀਰ ਚੀਰਾ ਪੁਰਾਣੇ ਵੇਲੇਾਂ ਚ ਚੀਰ ਲਫਸ ਉਸ ਵਸਤਰ ਜਾਂ ਕਪੜੇ ਲਈ ਵਰਤਿਆ ਜਾਂਦਾ ਸੀ ਜੋ ਚੌੜਾ ਘੱਟ ਤੇ ਲੰਮਾ ਝੋਖਾ ਹੋਵੇ ਜਿਸ ਨੂੰ ਕਿਦਰੋਂ ਸੀਤਾ ਨਾ ਗਿਆ ਹੋਵੇ ਜਿਵੇਂ ਸਿਰ ਤੇ ਲੈਣ ਵਾਲਾ ਪੱਲਾ ਜਾਂ ਸਾੜੀ ਵਗੈਰਾ ਗਬਰੂਆਂ ਦੇ ਸਿਰ ਤੇ ਬੰਨੇ ਕਪੜੇ ਨੂੰ ਵੀ ਚੀਰਾ ਕਿਹਾ ਜਾਣ ਲੱਗਾ ਪਰਾਚੀਣ ਮੁੱਢ ਕਦੀਮੀ ਵੇਲੇ ਵਿੱਚ ਜਦੋਂ ਵਰ ਯਾਨੀ ਲਾੜਾ ਕੋੜੀ ਛੜਦਾ ਤਾਂ ਉਹ ਲਾਲ ਰੰਗ ਦਾ ਪੱਲਾ ਜਿਹਨੂੰ ਚੀਰਾ ਕਹਿੰਦੇ ਸਨ ਸਿਰ ਉੱਤੇ ਬਨਦਾ ਹੁੰਦਾ ਸੀ ਇੱਕ ਲੋਕ ਗੀਤ ਵੀ ਹੈ ਤੁਸੀਂ لازਮੀ ਸੁਣਿਆ ਹੋਸੀ ਸੂਵੇ ਵਿੱਚ ਈਰੇ ਵਾਲਿਆ ਮੈਂ ਕਹਿੰਨੀ ਆ ਕੜਾ ਸ਼ਤਰੀ ਦੀ ਛਾਂ ਮछाਵੇਂ ਬਹਿਨੀਆਂ ਸੂਵੇ ਵਿਚਰੇ ਵਾਲਿਆ ਦੋ ਲਾਲੜੀਆਂ ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ ਲਾਲ ਰੰਗ ਦੀ ਪਗੜੀ ਜੋ ਲਾੜੇ ਦੇ ਸਿਰ ਤੇ ਛਗਣ ਪਰੋਂ ਬੰਨੀ ਜਾਂਦੀ ਏ ਲੋਕ ਗੀਤਾਂ ਵਿੱਚ ਪ੍ਰੀਤਮ ਦੀ ਪੱਗ ਲਈ ਮਹਿਬੂਬਾ ਜਾਂ ਪ੍ਰੇਮਿਕਾ ਉਹਨੂੰ ਚੀਰਾ ਲਫ਼ਜ਼ ਆਖਦੀ ਏ ਉਹਦੇ ਲਈ ਲਫਸ ਚੀਰਾ ਵਰਤਦੀ ਜੋ ਪੱਗ ਨਾਲੋਂ ਵਧੇਰੇ ਮਿੱਠਾ ਤੇ ਦਿਲ ਨੂੰ ਭਾਵਦਾ ਚੀਰੇ ਵਾਲਾ ਛੋਕਰ ਬੀਬੋ ਅੰਦਰ ਕੌਣ ਖੜਾ ਚੀਰੇ ਵਾਲਾ ਛੋਕਰ ਬੀਬੋ ਅੰਦਰ ਕੌਣ ਖੜਾ ਮਿਰਜ਼ਾ ਫੁੱਲ ਗੁਲਾਬ ਦਾ ਮੇਰੀ ਝੋਲੀ ਟੁੱਟ ਪਿਆ ਪੀਲੋ